अज मेरे कुड़ी के ब्याह सारे नौ दिन ने। हाँ, ना मैनू दिने नींद ना मैनू रात नू नींद। साढ़े पिछे गरीबी आ गई, मगर मूहरे गरीबी असी किसी नू कह नहीं सकते। तड़के उठ खड़ती हाँ, ये पे होंगे ने मैं अंदर कली बैठ के रो के भरा हो जानी हाँ भी मेरी धी ने अज कदे मूह मंग के मेथ वह नहीं कर भी इनू मेरे घर का हाल का पता है। नहीं कुड़िया होंगे ने भी आओ हूँ यह कहती थी मम्मी मैं लहंगा पाना जिमें मर्जी करना भी मैनू तुसी वह करो। मैं भी कोई गल नहीं पुत्र किसी की मिन्नतदार आप चलो होर कर लाँगे। मैं दस घर का गोहा कूड़ा कर रही हूँ पिंड के हूँ वह गुजारा मैं आप कर रही हाँ। तो वह कद दस दो पाँच दस घर का कर दी 200 रुपये 100 रुपये डंगर देंगे ने मैनू वो उस मैं चुल्हे का गुजारा कर दिया उस मैं बेटियां लिया आप मैं जिन्हें देते कपड़ा लीड़ा उस मैं पा ली हाँ। जवाकों में मैं अज तक कद कपड़ा लेके दिता नहीं। ये कम नहीं कर सकते ढूही दुख रही है बहुत ज्यादा। ये आपका गुजारा आप करता है ये ने मैनू नहीं कदे दिता है। इन्हें की दिक्कत आ गई सी ढूही जी की दिक्कत है ये जी डिग पे ते जी कोठे ते डिग पे ते गए ये तो हुंदा नहीं जी हुण कम। जे मैनू किसी ने 100 देता उहदे विचों 10 दी खंड लियाउणी है 20 दी चाह पत्ती लियाउणी है जां 50 दी खंड लियाउणी 10 दी चाह पत्ती लियाउणी है। नहीं जी चक के कौली दस दस दिन भुखे बैठे रहने। बेटी का जिम्मे दाज दे विच देण लई ना जी होर काफ़ी समान हुंदा है काफ़ी तरह का समान हुंदा है चलो आप गिनती नहीं कर सकते या फिर गिना नहीं सकते। होर कि समान इस समय तुहाडे कोल जिहड़ा तैयारी आ गई या फिर तैयारी होने वाली है। वीर जी सारी पिया कुछ नहीं लिया कोई खर्चा नहीं कोई कपड़ा लीड़ा नहीं कोई भांडा ठेकर नहीं कुछ भी नहीं कर ना जी। नमस्कार पंजाब न्यूज़ नाल जुड़े तुसीं तां मैं हरदीप शेरपुर तुहाडा स्वागत करदा। उम्मीद करदा तुसीं ठीक ठाक होवोगे। दोस्तों अज असीं जिस घर दे विच बैठे हाँ इस घर दे विच आउण वाले कुछ क दिनां दे विच इक विआह होण वाला है। पर तुसीं देखोगे कि जदों विआह वाला माहौल हुंदा ना घर दे विच विआह वाला जदों माहौल हुंदा हैगा विआह जां होणा होवे कुछ दिन पहलां तैयारियां होणियां शुरू हो जांदियां नेगियां। रंग रोगन चल रहे होंदे ने कढ़ाई चढ़ जांदी हुंदी हैगी होर भी कई रिश्तेदार हुंदे हैगे आ के घर दे विच तैयारियां दे विच हत्थ वटाउंदे हुंदे ने। पर तुसीं देखोगे जिस मकान दे विच बैठेगा इस मकान दे विच एक शांति जी बड़ी छाई हुई है जी। इस मकान दे विच शांति तां छाई हुई है क्योंकि घर दे जिहड़े हालात ने कुछ ठीक नहीं हैगे। घर दे विच तीन बेटियां ने माता जी दियां पहली बेटी का विआह गा तो जो विआह हुंदा गा विआह दे विच अक्सर जो अपने एक हुंदा ना घरां दे विच भी कुड़ियां दा विआह हुंदा गा कुड़ी दा जां विआह होवे तां कई इहो जिहे जिम्मेदारियां हुंदियां ने जिहड़ियां कि मापिआं नूं अदा करनियां पैंदियां ने। पर मापे कितना किते मजबूर ने इस समय। असीं पिंड दोस्तों घनौरी दे विच बैठे हाँ इस समय छोटी घनौरी कहा जाता है इसनों धूरी दे कोल पैंदा इह पिंड है शेरपुर थाणा तो भी बिल्कुल नज़दीक है। इस पिंड दे विच जो परिवार है विआह गा 3 तरीक दा विआह रख्या होया है बेटी दा पर गुंजाइश नहीं हैगी विआहुण दी। हालांकि बेटी जिवें कि पहले भी मैं जिक्र किया बेटी का विआह हुंदा गा तां दाज दे लई कह दी आपां कुछ एक समान जुड़िया जांदा भी साडी जिहड़ी धी हैगी खुश रहे उहदे विच जिहड़ा परिवार नाल वधिया हस खेड सके। पर इस परिवार की गुंजाइश नहीं हैगी कि बेटी नूं समान दे सकन या फिर समान परचेज कर सकन खरीद सकन क्योंकि परिवार जिहड़े हालात ने बड़े नाजुक ने। आपां माता जी नाल गलबात करांगे कि की अजिहे हालात पैदा हो गए क्योंकि विआह का माहौल है विआह के माहौल तुहानूं भी पता है कि शहनाइयां वजदियां हुंदियां ने तैयारियां हुंदियां ने रंग रोगन हुंदे ने। पर इस जे इस मकान दे विच बैठांगा पहलां तां घर मैं तुहानूं दिखाउणा चाहुंदा कि मेरे साइड दोस्तों बैक साइड ते एक कमरा है बस इह एक घर हैगा। इन्नी घट जमीन है इन्ना घर छोटा हैगा कि दूर की गल मतलब बाहरों आने तक दूर की गल घर दे भी मैं मैनूं लगता है कि घर दे भी सही सलामत नहीं इत्थे रहिंदे होणगे। ਆਪਾਂ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ ਸਭ ਤੋਂ ਪਹਿਲਾਂ ਨਮਸਕਾਰ ਠੀਕ ਹੋ ਜੀ ਸਿੱਧਾ ਕਹਿੰਦੇ ਜੀ ਸਤਿ ਸ਼੍ਰੀ ਅਕਾਲ ਜੀ ਮਾਂ ਫਿਰ ਵਿਆਹ ਰੱਖਿਆ ਹੋਇਆ ਗਾ ਬੇਟੀ ਦਾ ਹੈ ਨਾ ਵਿਆਹ ਦੇ ਵਿੱਚ ਤਾਂ ਮੈਂ ਦੇਖਦਾ ਹੁੰਦਾ ਅਕਸਰ ਨਾ ਜਦੋਂ ਵਿਆਹ ਵਾਲਾ ਮਾਹੌਲ ਹੁੰਦਾ ਘਰਾਂ ਦੇ ਵਿੱਚ ਵਿਆਹ ਧਰੇ ਹੁੰਦੇ ਨੇ ਕਿ ਤਿਆਰੀਆਂ ਬੜੀਆਂ ਚੱਲਦੀਆਂ ਹੁੰਦੀਆਂ ਨੇਗੀਆਂ ਕਿਧਰੇ ਹੀ ਮਤਲਬ ਕੜਾਹੀਆਂ ਚੜ੍ਹ ਜਾਂਦੀਆਂ ਨੇਗੀਆਂ ਹੈ ਨਾ ਹਲਵਾਈ ਲੱਗ ਜਾਂਦੇ ਨੇਗੇ ਹੋਰ ਵੀ ਕਈ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਜਿਹੜੀਆਂ ਚੱਲਦੀਆਂ ਹੁੰਦੀਆਂ ਨੇ ਪਰਿਵਾਰਾਂ ਦੇ ਵਿੱਚ। ਪਰ ਮੈਨੂੰ ਆਪਣੇ ਘਰੇ ਕੋਈ ਇੱਦਾਂ ਦੀ ਤਿਆਰੀ ਨਹੀਂ ਦਿਖ ਰਹੀ ਕੀ ਦਿੱਕਤ ਆ ਗਈ ਕੀ ਪਰੇਸ਼ਾਨੀ ਆ ਗਈ ਵੀ ਹਜੇ ਸਾਇਲੈਂਟ ਹੋ ਤੁਸੀਂ। ਵੀਰ ਜੀ ਜਿਹਦੇ ਵਿਆਹ ਆਂਗੇ ਉਹਦੇ ਦੀ ਗਰੀਬੀ 'ਚ ਆ ਰਿਹਾ ਹੈ। ਮੈਂ 10 ਘਰਾਂ ਦਾ ਗੋਹਾ ਕੂੜਾ ਕਰ ਰਹੀ ਹਾਂ ਪਿੰਡ ਦੇ ਵਿੱਚ ਅਤੇ ਹੁਣ ਉਹਦਾ ਗੁਜ਼ਾਰਾ ਮੈਂ ਆਪ ਕਰ ਰਹੀ ਹਾਂ ਅਤੇ ਉਹਦਾ ਕਦੇ 10 ਘਰਾਂ ਦਾ ਕਰਦੀ ਹਾਂ 200 ਰੁਪਏ 100 ਰੁਪਏ ਡੰਗਰ ਦਿੰਦੇ ਨੇ ਮੈਨੂੰ ਉਹਦੇ ਵਿੱਚੋਂ
ਉਸੇ ਦੇ ਤਾਂ ਮੈਂ ਚੁੱਲ੍ਹੇ ਦਾ ਗੁਜ਼ਾਰਾ ਕਰਦੇ, ਉਸੇ ਦਾ ਮੈਂ ਬੇਟੀਆਂ ਨੂੰ ਲਿਆਉਂਦੀ ਹਾਂ, ਆਪ ਮੈਂ ਜਿਹਨੇ ਦੇਤੇ ਕੱਪੜਾ ਜਿਹੜਾ ਉਸੇ ਦਾ ਮੈਂ ਪਾ ਲੈਂਦੀ ਹਾਂ। ਜਵਾਕਾਂ ਨੂੰ ਮੈਂ ਅਜੇ ਤੱਕ ਕਦੇ ਕੱਪੜਾ ਲੈ ਕੇ ਦਿੱਤਾ ਨਹੀਂ, ਮੈਂ ਟਾਈਮ ਪਾਸ ਕਰਦੀ ਹਾਂ। ਅੱਜ ਜਵਾਕ ਖੜੀ ਰੋਕ ਕਾਪੀ ਪਿੱਛੇ ਰੋਕ ਕੇ ਵੱਗ ਗਈ, ਅੱਜ 10 ਰੁਪਈਏ ਨਹੀਂ। ਹੁਣ ਮੈਨੂੰ ਐਂ ਲੱਗਦਾ ਵੀ ਮੇਰੇ ਲਵੇ ਕੱਲ੍ਹ ਨੂੰ ਕੱਪੜਾ ਜਿਹੜਾ ਕਿੱਥੋਂ ਆਊ, ਪੈਸਾ ਕਿੱਥੋਂ ਆਊ, ਖਰਚਾ ਚੁੱਲ੍ਹੇ ਦਾ ਕਿੱਥੋਂ ਆਊਗਾ। ਅੱਜ ਮੇਰੀ ਕੁੜੀ ਦੇ ਵਿਆਹ 'ਚ ਸਾਰੇ 9 ਦਿਨ ਨੇ, ਹਾਂ, ਨਾ ਮੈਨੂੰ ਦਿਨੇ ਨੀਂਦ ਨਾ ਮੈਨੂੰ ਰਾਤ ਨੂੰ ਨੀਂਦ ਹੈ। ਸਾਡੇ ਪਿੱਛੇ ਗਰੀਬੀ ਆ ਗਈ, ਮਾਂਗਰ ਮੂਹਰੇ ਗਰੀਬੀ, ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ, ਕਿਸੇ ਨੂੰ ਆਹੋ ਨਹੀਂ ਕਰ ਸਕਦੀ। ਮੈਨੂੰ ਆਇਆ ਹੌਸਲਾ ਵੀ ਚੱਲ ਇਹ ਕੰਮ ਨਹੀਂ ਕਰ ਸਕਦੇ, ਇਹਦੇ ਢੂਹੀ ਦੁੱਖ ਰਹੀ ਹੈ ਬਹੁਤ ਜ਼ਿਆਦਾ, ਇਹ ਆਪਦਾ ਗੁਜ਼ਾਰਾ ਆਪ ਕਰਦਾ, ਇਹ ਨੇ ਮੈਨੂੰ ਨਹੀਂ ਕਦੇ ਦਿੱਤਾ। ਇਹਨਾਂ ਨੂੰ ਕੀ ਦਿੱਕਤ ਆ ਗਈ ਸੀਗੀ ਢੂਹੀ 'ਚ, ਕੀ ਦਿੱਕਤ ਹੈ ਜੀ? ਇਹ ਜੀ ਡਿੱਗ ਪਏ ਤੇ ਜੀ, ਕੋਠੇ 'ਤੇ ਡਿੱਗ ਪਏ ਤੇ ਗਏ, ਇਹ ਤਾਂ ਹੁੰਦਾ ਨਹੀਂ ਜੀ ਹੁਣ ਕੰਮ। ਹੁਣ ਫਿਰ ਜਿਹੜਾ ਘਰ ਦਾ ਗੁਜ਼ਾਰਾ ਹੈਗਾ, ਘਰ ਦਾ ਗੁਜ਼ਾਰਾ ਕੌਣ ਕੌਣ ਚਲਾ ਰਿਹਾ ਹੈਗਾ? ਕਿਉਂਕਿ ਅੰਕਲ ਜਿੱਦਾਂ ਤਾਂ ਚਲੋ ਢੂਹੀ ਦੀ ਦਿੱਕਤ ਹੈਗੀ, ਇਹਨਾਂ ਤੋਂ ਤਾਂ ਜ਼ਿਆਦਾ ਫਿਰ ਕੰਮ ਹੁੰਦਾ ਨਹੀਂ ਹੁੰਦਾ। ਹੁਣ ਫਿਰ ਘਰ ਦਾ ਗੁਜ਼ਾਰਾ ਕਰੋ, ਤੁਹਾਡੇ ਸਿਰ 'ਤੇ ਚੱਲ ਜਿਹੜਾ ਘਰਾਂ 'ਚ ਕੰਮ ਕਰਦੇ ਆਪ ਕਰ ਰਹੀ ਹਾਂ ਜੀ। ਜੇ ਮੈਨੂੰ ਕਿਸੇ ਨੇ 100 ਦੇਤਾ ਉਹਦੇ ਵਿੱਚੋਂ 10 ਦੀ ਖੰਡ ਲਿਆਉਣੀ ਹੈ, 20 ਦੀ ਚਾਹ ਪੱਤੀ ਲਿਆਉਣੀ ਹੈ, ਜਾਂ 50 ਦੀ ਖੰਡ ਲਿਆਉਣ 10 ਦੀ ਚਾਹ ਪੱਤੀ ਲਿਆਉਣੀ ਹੈ। ਨਹੀਂ ਜੀ, ਚੱਕ ਕੇ ਕੌਲੀ 10-10 ਦਿਨ ਭੁੱਖੇ ਬੈਠੇ ਰਹਿੰਦੇ ਹਾਂ, ਆਪਦੇ ਜਵਾਕਾਂ ਨੂੰ ਆਪ ਉਹ ਕਰਦਾ ਜੀ। ਫਿਰ ਜਿਵੇਂ ਹੁਣ ਕਈ ਵਾਰ ਨਾ ਜੀ ਕੀ ਹੁੰਦਾ, ਜਦੋਂ ਚਲੋ ਪਰਿਵਾਰਾਂ ਦੇ ਵਿੱਚ ਗੁੰਜਾਇਸ਼ ਨਾ ਹੋਵੇ, ਹੈ ਨਾ, ਕੋਈ ਵਿਆਹ ਦਾ ਮਾਹੌਲ ਹੋਵੇ ਜਾਂ ਫਿਰ ਕੋਈ ਵੀ ਇੱਦਾਂ ਦੀ ਲੋੜਵੰਦ ਹੁੰਦੀ ਹੈਗੀ ਚੀਜ਼ ਵੀ, ਚਲੋ ਪਰਿਵਾਰ ਨੂੰ ਲੋੜ ਹੈਗੀ, ਅਕਸਰ ਨਾ ਰਿਸ਼ਤੇਦਾਰ ਆ ਕੇ ਨਾਲ ਖੜ੍ਹਦੇ ਹੁੰਦੇ ਨੇਗੇ। ਰਿਸ਼ਤੇਦਾਰ ਹੁੰਦੇ ਵੀ ਚੱਲ ਕੋਈ ਗੱਲ ਨਹੀਂ, ਵੀ ਅਗਰ ਤੁਹਾਡੀ ਗੁੰਜਾਇਸ਼ ਨਹੀਂ ਹੈਗੀ ਅਸੀਂ ਤੁਹਾਡੀ ਮਦਦ ਕਰ ਦਿੰਦੇ ਹਾਂਗੇ, ਹੈ ਨਾ, ਜਾਂ ਫਿਰ ਆਹ ਸਮਾਨ ਮੇਰੇ ਵੱਲੋਂ ਦਿੱਤਾ ਜਾਊਗਾ ਤੁਹਾਨੂੰ, ਨਾਲ ਐਂ ਸਹਾਇਤਾ ਹੋ ਜਾਂਦੀ ਹੁੰਦੀ ਹੈਗੀ ਨਾਲ ਦੇ ਨਾਲ, ਕੋਈ ਇੱਦਾਂ ਦਾ ਫਿਰ ਤੁਹਾਡੇ ਜਿਹੜੇ ਰਿਸ਼ਤੇਦਾਰ ਨੇ ਤੁਹਾਡੀ ਹੈਲਪ ਨਹੀਂ ਕਰਦੇ, ਮਦਦ ਨਹੀਂ ਕਰਦੇ ਆ ਕੇ? ਉਹ ਮਦਦ ਕੋਈ ਨਹੀਂ ਕਰ ਸਕਦੇ ਜੀ, ਸਾਰੇ ਗਰੀਬੀ 'ਚ ਨੇ ਰਿਸ਼ਤੇਦਾਰ ਸਾਡੇ, ਹਾਂ, 5 ਭੈਣਾਂ ਸੀ, 5 ਗਰੀਬੀ 'ਚ ਨੇ ਜੀ। ਮੇਰੇ ਭਾਈ ਇੱਕ ਹੈਗਾ, ਮੇਰੀ ਮਾਂ, ਮੇਰੇ ਪਿਓ ਹੈ ਨਹੀਂ, ਉਹ ਵੀ ਆਪਦਾ ਪਿੰਡ 'ਚ ਗੁਜ਼ਾਰਾ ਕਰਦੀ ਹੈ ਜੀ, ਉਹਨੂੰ ਮੈਂ ਕਹਿ ਨਹੀਂ ਸਕੇ ਜਿਹੋ ਜਿਹਾ ਮੇਰੇ ਦਾਣਾ, ਤੁਸੀਂ ਮੈਨੂੰ ਖਾਲੀ ਹੱਥ ਦੇ ਦਿਓ ਬਸ। ਪਿੰਡ ਵੱਲੋਂ ਕਿਹੋ ਜਿਹਾ ਸਹਿਯੋਗ ਹੈ, ਕਿਉਂਕਿ ਪਿੰਡਾਂ ਦੇ ਵਿੱਚ ਵੀ ਚਲੋ ਮਦਦ ਤਾਂ ਮਿਲਦੀ ਹੁੰਦੀ ਹੈਗੀ, ਪਿੰਡ ਵੱਲੋਂ ਕਿੱਦਾਂ ਦਾ ਸਹਿਯੋਗ? ਮੈਨੂੰ ਸਾਹਮਣੇ ਪੇਟੀ ਵੀ ਦਿਖ ਰਹੀ ਹੈਗੀ, ਇਹ ਵੀ ਮੈਨੂੰ ਲੱਗਾ, ਮੈਨੂੰ ਤੁਸੀਂ ਦੱਸਿਆ ਸੀਗਾ ਜਿਵੇਂ ਕਿ ਜਿੱਦਾਂ ਤੁਸੀਂ ਕੰਮ ਕਰਦੇ ਉਹਨਾਂ ਨੇ ਦਿੱਤੀ ਹੈ ਜੀ? ਹਾਂ ਜੀ, ਜਿਨ੍ਹਾਂ ਨੇ ਮੈਂ ਪਿੰਡ 'ਚ ਕੰਮ ਕਰ ਰਹੀ ਹਾਂ ਜੀ, ਉਹਨਾਂ ਨੇ ਮੈਨੂੰ ਪੇਟੀ ਚੁਕਾਈ ਹੈ ਜੀ। ਹਾਂ ਜੀ, ਕੱਲ੍ਹ ਲਿਆ ਕੇ ਦਿੱਤੀ ਹੈ ਜੀ। ਹੋਰ ਬੇਟੀ ਦਾ ਜਿਵੇਂ ਦਾਜ ਦੇ ਵਿੱਚ ਦੇਣ ਲਈ ਨਾ ਜੀ, ਹੋਰ ਕਾਫੀ ਸਮਾਨ ਹੁੰਦਾ ਹੈਗਾ, ਕਾਫੀ ਤਰ੍ਹਾਂ ਦਾ ਸਮਾਨ ਹੁੰਦਾ ਹੈਗਾ, ਚਲੋ ਆਪਾਂ ਗਿਣਤੀ ਨਹੀਂ ਕਰ ਸਕਦੇ ਜਾਂ ਫਿਰ ਗਿਣਾ ਨਹੀਂ ਸਕਦੇ। ਹੋਰ ਕਿਹੜਾ ਕਿਹੜਾ ਸਮਾਨ ਇਸ ਸਮੇਂ ਤੁਹਾਡੇ ਕੋਲ, ਜਿਹੜਾ ਤਿਆਰੀ ਆ ਗਈ ਜਾਂ ਫਿਰ ਤਿਆਰੀ ਹੋਣ ਵਾਲੀ ਹੈ? ਵੀਰ ਜੀ, ਸਾਰੀ ਪਿਆ, ਕੁਛ ਨਹੀਂ ਲਿਆਤਾ, ਕੋਈ ਖਰਚਾ ਨਹੀਂ, ਕੋਈ ਕੱਪੜਾ ਜਿਹੜਾ ਨਹੀਂ, ਕੋਈ ਭਾਂਡਾ ਠੇਕਰ ਨਹੀਂ, ਕੁਛ ਵੀ ਨਹੀਂ ਕਰ ਨਾ ਜੀ। ਕੱਪੜਾ ਜਿਹੜਾ ਪੇਟੀ ਆ ਜੀ ਮੇਰੀ ਟੁੱਟੀ ਪਈ ਆ, ਜਿਹੜੇ ਪੁਰਾਣੇ ਤਰ੍ਹਾਂ ਦੇ ਕੱਪੜੇ ਤੇ ਉਹ ਪੇਟੀ ਦੇ ਉੱਤੇ ਪਏ ਨੇਗੇ, ਮੈਂ ਪੇਟੀ ਵੀ ਮੇਰੇ ਲਵੇ ਕੁਛ ਨਹੀਂ ਹੈਗੀ ਜੀ, ਘਰ ਵਾਲੀ ਵੀ। ਹਾਂਜੀ, ਜਿਹੜਾ ਮਾੜਾ ਮੋਟਾ ਕੋਈ ਸੂਟ ਦਿੰਦੀ ਤੀ ਜਾਂ ਮੈਂ ਇੱਧਰ ਦੂਜੇ ਦੇ ਘਰ ਧਰ ਦਿੰਦੀ ਜੀ, ਤੀ ਮੇਰੇ ਲਵੇ ਕੁਛ ਨਹੀਂ ਤੀ। ਸਾਡੇ ਨਾਲ ਬੇਟੀ ਦੇ ਫਾਦਰ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਢੂਹੀ ਦੀ ਜਿਹੜੀ ਦਿੱਕਤ ਹੈ ਜਾਂ ਫਿਰ ਘਰ ਦੀ ਕਾਰਗੁਜ਼ਾਰੀ ਦੇ ਵਿੱਚ ਜਿਹੜਾ ਹਿੱਸਾ ਪਾ ਰਹੇ ਨੇ, ਉਹਨਾਂ ਨਾਲ ਗੁਜ਼ਾਰਾ ਕਿਵੇਂ ਹੁੰਦਾ ਗਾ। ਮੈਂ ਕਿਹਾ ਤੁਹਾਨੂੰ, ਮੇਰਾ ਅਗਲਾ ਸਵਾਲ ਤੁਹਾਨੂੰ ਹੋਊਗਾ ਜੀ, ਘਰ ਦਾ ਜਿਹੜਾ ਗੁਜ਼ਾਰਾ, ਕਿਉਂਕਿ ਹਾਲਾਤ ਵਿੱਚ ਮੈਂ ਪਹਿਲਾਂ ਦੇਖ ਰਿਹਾ ਨਾ ਘਰ ਦੇ ਵਿੱਚ ਇੱਕ ਹੀ ਕਮਰਾ ਹੈਗਾ, ਪਰਿਵਾਰ ਦੇ ਜਿਵੇਂ ਤੁਸੀਂ 3 ਜੀਓਗੇ, ਹੈ ਨਾ, ਹੋਰ ਵੀ ਕਈ ਵਾਰ ਰਿਸ਼ਤੇਦਾਰ ਵੀ ਆ ਜਾਂਦੇ, ਰਿਸ਼ਤੇਦਾਰ ਵੀਰ ਭਾਈ ਵੀ ਆ ਜਾਂਦਾ ਹੈਗਾ, 3 ਜੀਓਗੇ, ਗੁਜ਼ਾਰਾ ਹੋ ਜਾਂਦਾ ਜੀ ਆਸਾਨੀ ਨਾਲ ਜਾਂ ਹੁਣ ਨਹੀਂ ਹੋ ਰਿਹਾ? ਨਹੀਂ ਜੀ, ਹੋ ਨਹੀਂ ਰਿਹਾ। ਕੀ ਦਿੱਕਤਾਂ ਕੀ ਆ ਰਹੀਆਂ? ਅਤੇ ਜੀ ਹੁਣ ਕੰਮ ਨਹੀਂ ਕਰ ਸਕਦੀ, ਢੂਹੀ ਦੁੱਖਦੀ ਆ, ਮੈਂ ਤਾਂ ਪਿਆ ਹੀ ਰਹਿਣਾਗਾ। ਹਾਂਜੀ, ਹੁਣ ਇੰਨਾ ਰਲਿਆ ਹੋਇਆ ਮੈਂ, ਜਿਹੜੇ ਆਏ ਨੇ ਭਾਈ ਨਾ, ਇਹਦੇ ਚਾਚੇ ਨੂੰ ਮੁੰਡੇ ਰਲਿਆ ਹੋਇਆ, 1 ਲੱਖ ਰੁਪਇਆ ਦੇਣਾ ਉਹਦਾ। 1 ਲੱਖ ਰੁਪਇਆ ਉਹਨਾਂ ਨੇ ਤੁਹਾਨੂੰ ਦੇਣਾ, ਤੁਸੀਂ ਦੇਣਾ? ਮੈਂ ਦੇਣਾ ਜੀ, ਕਰਜ਼ਾ ਹੀ ਹਾਂ ਮੈਂ। ਤੁਸੀਂ ਉਹਨਾਂ ਦੇ ਕਰਜ਼ਾ ਹੀ ਹੋ? ਹਾਂਜੀ, 10 ਸਾਲ ਉਹੀ ਨਹੀਂ ਉਤਰਦਾ। ਉਹ ਕਾਹਦਾ ਫੜਿਆ ਸੀਗਾ ਜੀ? ਉਹ ਜੀ ਰਲਿਆ ਸੀ ਪਹਿਲਾਂ, ਉਦੋਂ ਮੁੰਡੇ ਮੁੱਕ ਗਏ ਸੀ, ਉਦੋਂ ਫੜੇ ਸੀ ਫਿਰ। ਮੈਂ ਮਤਲਬ ਤੁਹਾਨੂੰ ਫਿਰ ਮੈਂ ਪੁੱਛਣਾ ਵੀ ਚਾਹੂੰਗਾ, ਚਲੋ ਹੁਣ ਅੰਕਲ ਨੇ ਜ਼ਿਕਰ ਕੀਤਾ ਗਾ, ਤੁਹਾਡੇ ਬੇਟੇ ਵੀ ਮੈਂ ਸੁਣਿਆ ਹੋ ਕੇ ਉਹਨਾਂ ਦੀ ਡੈਥ ਹੋ ਗਈ ਸੀ, ਕੀ ਦਿੱਕਤ ਉਹਨਾਂ ਨੂੰ, ਕੀ ਪਰੇਸ਼ਾਨੀ ਆਈ ਜੀ? ਉਹ ਬੇਟੇ ਹੋਏ ਤੇ ਗਏ ਜਦੋਂ ਮੈਨੂੰ 7ਵਾਂ ਮਹੀਨਾ ਲੱਗ ਜਾਂਦਾ ਜਾਂ 8ਵਾਂ ਮਹੀਨਾ ਲੱਗਾ, ਘਾਟੇ 'ਚ ਹੋ ਕੇ ਮੁੱਕਦੇ ਜੀ, ਉਹ ਪ੍ਰਾਈਵੇਟ ਜੀ, ਅਤੇ ਮੈਨੂੰ ਪਟਿਆਲੇ ਵਿੱਚ ਦਾਖਲ ਵੀ ਕਰਤਾ ਤੀ। 22 ਦਿਨ ਮੈਂ ਕੋਟਲੇ ਰਹੀ ਹਾਂ, ਉਹ ਵੀ ਮੈਂ ਪੈਸਾ ਬਹੁਤ ਜ਼ਿਆਦਾ ਲੱਗਾ ਤੀ। 1.5 ਮਹੀਨਾ ਜੀ ਪਟਿਆਲੇ ਰਹੀ ਹਾਂ, ਉੱਥੇ ਵੀ ਪੈਸਾ ਲੱਗਾ ਤੀ। ਜਦੋਂ 7 ਪੈਸੇ ਮੁੱਕ ਚੁੱਕੇ, ਸਾਨੂੰ ਹੱਥ ਖੜ੍ਹੇ ਕਰਤੇ ਜੀ, ਇਲਾਜ ਦੇ ਤੋੜੇ ਮਾਰ। ਹਾਂਜੀ, ਇਲਾਜ ਦੇ ਤੋੜੇ। ਹਾਂਜੀ, ਟੂਮਾਂ ਤੀ ਉਹ ਵੇਚਦੇ ਹਾਂ ਜੀ, ਜਿਹੜੀ ਘਰ ਚੀਜ਼ ਤੀ ਉਹ ਵੇਚਤੀ ਤੀ ਜੀ, ਪਹਿਲਾਂ ਮਤਲਬ ਇਹ ਹੈਗੇ ਤੀ, ਹੁਣ ਮਤਲਬ ਕੁਛ ਵੀ ਨਹੀਂ ਤੀ ਜੀ ਬੱਚਿਆਂ ਨੇ ਮੇਰੇ।
ਹੁਣ ਫਿਰ ਮਾਤਾ ਜੀ ਜਿਵੇਂ ਨਾ ਅਕਸਰ ਕੀ ਹੁੰਦਾ ਗਾ ਪਰਿਵਾਰਾਂ ਦੇ ਵਿੱਚ ਜਦੋਂ ਬੇਟੀ ਦਾ ਵਿਆਹ ਹੁੰਦਾ ਗਾ ਜਾਂ ਫਿਰ ਚਲੋ ਪਹਿਲਾਂ ਹੀ ਵਿਆਹ ਲੈ ਲੈਣਾ ਜਦੋਂ ਘਰ ਦੇ ਵਿੱਚ ਕੋਈ ਵੀ ਪਹਿਲਾ ਵਿਆਹ ਹੁੰਦਾ ਗਾ ਦਿਲ ਦੇ ਨਾ ਕੁੜੀਆਂ ਦੇ ਵਿੱਚ ਵੀ ਦਿਲ ਦੇ ਬੜੇ ਚਾਅ ਹੁੰਦੇ ਨੇਗੇ ਵੀ ਮੈਂ ਆਪਦੇ ਵਿਆਹ ਦੇ ਉੱਤੇ ਇਹੋ ਜਿਹਾ ਲਹਿੰਗਾ ਪਾਊਂਗੀ ਜਾਂ ਫਿਰ ਇੱਦਾਂ ਦਾ ਮੇਕਅਪ ਕਰੂੰਗੀ ਭੈਣ ਦੇ ਦਿਲ ਦੇ ਵਿੱਚ ਵੀ ਉਹ ਚਾਅ ਹੋਣਗੇ ਤੁਹਾਨੂੰ ਵੀ ਹੋਊਗਾ ਵੀ ਹਨਾ ਵੀ ਮੈਂ ਆਪਦੀ ਬੇਟੀ ਦਾ ਜਿਹੜਾ ਵਿਆਹ ਕਰਾਂ ਵੀ ਬੜਾ ਮੈਂ ਰੀਝਾਂ ਨਾਲ ਕਰਨਾ ਸੀਗਾ ਆਪਦਾ ਵੀ ਜੇ ਧੀ ਦਾ ਵਿਆਹ ਜਿਵੇਂ ਕਰਨ ਜੋਗੇ ਨਹੀਂ ਹੁਣ ਫਿਰ ਕਦੇ ਮਨ ਉਦਾਸ ਤਾਂ ਨਹੀਂ ਹੁੰਦਾ ਯਾਰ ਵੀ ਮੈਂ ਜਿਹੜੇ ਚੀਜ਼ਾਂ ਸੋਚੀਆਂ ਸੀਗੀਆਂ ਆਪਦੀ ਧੀ ਵਾਸਤੇ ਆਪਦੇ ਪੁੱਤ ਵਾਸਤੇ ਵੀ ਵਿਆਹ 'ਤੇ ਆਹ ਕੁਛ ਕਰੂੰ ਵੀ ਹੁਣ ਨਹੀਂ ਕਰ ਪਾ ਰਹੇ ਹਾਂਜੀ ਤੜਕੇ ਉੱਠ ਖੜਦੀ ਹਾਂ ਇਹ ਪਏ ਹੁੰਦੇ ਨੇ ਮੈਂ ਅੰਦਰ ਇਕੱਲੀ ਬੈਠੀ ਰੋ ਕੇ ਪਰਾ ਹੋ ਜਾਂਦੀ ਹਾਂ ਵੀ ਮੇਰੀ ਧੀ ਨੇ ਅੱਜ ਕਦੇ ਮੂੰਹੋਂ ਮੰਗ ਕੇ ਮੈਥੋਂ ਉਹ ਨਹੀਂ ਕਰਿਆ ਵੀ ਇਹਨੂੰ ਮੇਰੇ ਘਰ ਦਾ ਹਾਲ ਦਾ ਪਤਾ ਹੈਗਾ ਨਹੀਂ ਕੁੜੀਆਂ ਹੁੰਦੇ ਨੇ ਵੀ ਆਹ ਹੁਣ ਇਹ ਕਹਿੰਦੀ ਤੀ ਮੰਮੀ ਮੈਂ ਲਹਿੰਗਾ ਪਾਉਣਾ ਜਿਵੇਂ ਮਰਜ਼ੀ ਕਰਨਾ ਵੀ ਮੈਨੂੰ ਤੁਸੀਂ ਉਹ ਕਰੋ ਮੈਂ ਵੀ ਕੋਈ ਗੱਲ ਨਹੀਂ ਪੁੱਤ ਕਿਸੇ ਨੂੰ ਮਿੰਤਦਾਰ ਆਪਾਂ ਚਲੋ ਹੋਰ ਕਰ ਲਵਾਂਗੇ ਸਾਡੇ ਜੀ ਮੇਰਾ ਭਣੋਈਆ ਚੱਲ ਕਹਿੰਦਾ ਵੀ ਕੋਈ ਗੱਲ ਨਹੀਂ ਵੀ ਉਹਨੂੰ ਆਪਾਂ ਉਹ ਕਰ ਦਾਂਗੇ ਕੁੜੀ ਦਾ ਜਿਹੜਾ ਮੰਗਦੇ ਦੇ ਦਿਓ ਵੀ ਇਹਦਾ ਚਾਅ ਕਰ ਦਾਂਗੇ ਨਾ ਤਾਂ ਜੀ ਹੁਣ ਪੈਸੇ ਦੀ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜੇ ਕੋਈ ਸਮਾਨ ਦੀ ਸਾਨੂੰ ਇੰਨੀ ਬਹੁਤ ਕਰ ਦਿਓ ਜੀ ਧੰਨਵਾਦ ਤੁਹਾਡਾ ਦੋਸਤੋ ਪਰਿਵਾਰ ਦੇ ਨਾ ਅੱਖਾਂ ਦੇ ਵਿੱਚ ਹੰਝੂ ਨੇਗੇ ਮੈਂ ਗੱਲ ਕਰ ਰਿਹਾ ਤਾਂ ਗੱਲ ਦੌਰਾਨ ਅੱਖਾਂ 'ਚ ਇੰਨੇ ਹੰਝੂ ਆ ਰਹੇ ਨੇ ਕਿ ਨਾ ਗੱਲ ਕਰਨੀ ਵੀ ਮੈਨੂੰ ਕਿਤੇ ਨਾ ਕਿਤੇ ਔਖੀ ਲੱਗ ਰਹੀ ਹੈਗੀ ਕਿਉਂਕਿ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਵਿਆਹ ਦਾ ਜਦੋਂ ਮਾਹੌਲ ਹੁੰਦੇ ਨਾ ਕੁੜੀਆਂ ਦੇ ਦਿਲ ਦੇ ਵਿੱਚ ਯਾਰ ਚਾਅ ਬਹੁਤ ਹੁੰਦੇ ਨੇਗੇ ਅੱਜ ਕੱਲ੍ਹ ਤਾਂ ਕੁੜੀਆਂ ਇੰਨੀਆਂ ਕੁ ਆਪਦੇ ਮਾਂ ਬਾਪ ਦੀ ਸੇਵਾ ਕਰਦੀਆਂ ਨੇਗੀਆਂ ਅਤੇ ਸੇਵਾ ਦੇ ਬਦਲੇ ਉਹਨਾਂ ਦੀ ਵਾਸਤੇ ਇੱਕ ਹੀ ਡਿਮਾਂਡ ਹੁੰਦੀ ਹੈ ਵੀ ਮਾਂ ਮੈਂ ਜਦੋਂ ਵਿਆਹ ਕਰਨਾ ਮੈਂ ਇਸ ਰੰਗ ਦਾ ਲਹਿੰਗਾ ਪਾਉਣਾ ਜਾਂ ਫਿਰ ਮੈਂ ਇਸ ਤਰ੍ਹਾਂ ਦਾ ਵਧੀਆ ਮੇਕਅਪ ਕਰਨਾ ਗਾ ਪਰ ਕਿਤੇ ਨਾ ਕਿਤੇ ਜਿਹੜੇ ਘਰ ਦੇ ਹਾਲਾਤ ਨੇ ਉਹ ਇਹਨਾਂ ਨੂੰ ਇਜਾਜ਼ਤ ਨਹੀਂ ਦੇ ਰਹੇ ਮੈਂ ਉਮੀਦ ਕਰਦਾ ਵੀਡੀਓ ਜਿਹੜੇ ਵੀ ਦਰਸ਼ਕ ਸਾਡੀ ਵੀਡੀਓ ਦੇਖ ਰਹੇ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ ਤਾਂ ਕਿ ਜਿਹੜਾ ਹੱਸਦਾ ਖੇਡਦਾ ਪਰਿਵਾਰ ਹੈ ਅੱਜ ਟੈਨਸ਼ਨਾਂ ਦੇ ਵਿੱਚ ਬੈਠਾ ਗਾ ਹਾਲਾਂਕਿ ਵਿਆਹ ਦਾ ਮਾਹੌਲ ਇਹਨਾਂ ਨੂੰ ਕੰਮਾਂ ਦੇ ਵਿੱਚ ਬਿਜ਼ੀ ਹੋਣਾ ਚਾਹੀਦਾ ਸੀ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣਾ ਚਾਹੀਦਾ ਸੀ ਪਰ ਹਾਲਾਤ ਕੁਝ ਅਜਿਹੇ ਹੋ ਚੁੱਕੇ ਨੇ ਕਿ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਨੇਗੇ ਵਿਆਹ ਦੀਆਂ ਤਿਆਰੀਆਂ ਕਰਨਾ ਤਾਂ ਦੂਰ ਦੀ ਗੱਲ ਸਮਾਨ ਇਕੱਠਾ ਕਰਨਾ ਤਾਂ ਦੂਰ ਦੀ ਗੱਲ ਵਿਆਹ ਘਰ ਦੇ ਵਿੱਚ ਰਾਸ਼ਨ ਵੀ ਨਹੀਂ ਹੋਣਾ ਮੇਰੇ ਖਿਆਲ ਨਾਲ ਮੈਂ ਉਮੀਦ ਕਰਦਾ ਜੋ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੋ ਇਸ ਪਰਿਵਾਰ ਦੀ ਸਹਾਇਤਾ ਹੋ ਸਕੇ ਜਿਹੜਾ ਬੇਟੀ ਦਾ ਵਿਆਹ ਵਧੀਆ ਤਰੀਕੇ ਨਾਲ ਹੋ ਸਕੇ ਅਸੀਂ ਉਮੀਦ ਕਰਦੇ ਹਾਂ ਜੋ ਵੀ ਦਰਸ਼ਕ ਵੀਡੀਓ ਦੇਖ ਰਹੇ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਪੰਜਾਬ ਨਿਊਜ਼ ਨਾਲ ਜ਼ਰੂਰ ਜੁੜੇ ਰਹੋ ਮੈਂ ਅਖੀਰ ਦੇ ਵਿੱਚ ਇਹਨਾਂ ਦਾ ਸੰਪਰਕ ਨੰਬਰ ਕੋਈ ਜ਼ਰੂਰ ਬੁਲਾਉਣਾ ਚਾਹੂੰਗਾ ਅਗਰ ਕੋਈ ਵੀ ਦਰਸ਼ਕ ਵੀਰ ਇਹਨਾਂ ਦੀ ਇਸ ਪਰਿਵਾਰ ਦੀ ਸਹਾਇਤਾ ਕਰਨੀ ਚਾਹੁੰਦਾ ਵਿਆਹ ਦੇ ਵਿੱਚ ਤਿਲ ਫੁੱਲ ਪਾਉਣਾ ਚਾਹੁੰਦਾ ਤਾਂ ਇੱਕ ਵਾਰ ਫੋਨ ਨੰਬਰ 'ਤੇ ਸੰਪਰਕ ਜ਼ਰੂਰ ਕਰਿਓ ਮਾਤਾ ਜੀ ਕੋਈ ਫੋਨ ਨੰਬਰ ਹੈ ਜੀ ਘਰੇ ਦੂਜੀ ਭੈਣ ਦਾ ਜੀ ਵੀਰ ਜੀ ਮੇਰੇ ਲਈ ਤਾਂ ਫੋਨ ਹੈ ਨਹੀਂ ਗਾ ਜੀ ਹਾਂਜੀ ਮੈਂ ਚਲੋ ਦਰਸ਼ਕੋ ਤੁਹਾਡੀ ਟੀ ਵੀ ਸਕਰੀਨ ਉੱਤੇ ਨੰਬਰ ਫਲੈਸ਼ ਕਰਵਾ ਦਿੱਤਾ ਜਾਊਗਾ ਅਗਰ ਕਿਸੇ ਵੀ ਦਰਸ਼ਕ ਨੇ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦੇ ਆ ਪਰਿਵਾਰ ਨੂੰ ਮਿਲ ਕੇ ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਕਰਨੀ ਚਾਹੁੰਦੇ ਤਾਂ ਇੱਕ ਵਾਰ ਇਹਨਾਂ ਨਾਲ ਫੋਨ 'ਤੇ ਗੱਲ ਜ਼ਰੂਰ ਕਰਿਓ ਅਤੇ ਜੋ ਇਹਨਾਂ ਦਾ ਜਿਹੜਾ ਵਿਹਾਰ ਹੈ ਘਰ ਦੇ ਵਿੱਚ ਵਿਆਹ ਧਰਿਆ ਹੋਇਆ ਉਹ ਕਿਤੇ ਸਹੀ ਸਲਾਮ ਤਰੀਕੇ ਨਾਲ ਹੋ ਸਕੇ ਅਸੀਂ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ ਤਾਂ ਕਿ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਮਦਦ ਬਣਦੀ ਮਦਦ ਮਾਲੀ ਸਹਾਇਤਾ ਮਿਲ ਸਕੇ ਅਸੀਂ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੇਗੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਦੋਂ ਤੱਕ ਦੇ ਜੁੜੇ ਰਹੋ ਪੰਜਾਬ ਨਿਊਜ਼ ਦੇ ਨਾਲ ਮੈਨੂੰ ਜਾਣ ਕੇ ਹਰਦੀਪ ਸ਼ੇਰਪੰਦ ਦੀ ਇਜਾਜ਼ਤ ਧੰਨਵਾਦ